ਪਹੁੰਚ ਗਿਆ ਜੀ ਅੰਮ੍ਰਿਤਸਰ 에ਅਰਪੋਰਟ ਤੇ ਹੁਣ ਚੱਲੇ ਹਾਂ ਜੀ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਦਰਸ਼ਨ ਕਰਨ। ਤੁਹਾਨੂੰ ਦਰਸ਼ਨ ਕਰਾਉਣੇ ਆ ਆਪਣੇ ਨਾਲ, ਚਲੋ ਚੱਲਦੇ ਹਾਂ ਫਿਰ। जी ਅੰਮ੍ਰਿਤਸਰ ਜਾ ਰਹੇ ਹਾਂ ਦਰਬਾਰ ਸਾਹਿਬ ਨੂੰ। ਰਸ਼ ਐਜ਼ ਯੂਜ਼ੁਅਲ ਜਿੱਦਾਂ ਹੁੰਦਾ ਉੱਦਾਂ ਹੀ ਆ। ਸ਼ਾਮ ਦਾ ਟਾਈਮ ਆ, ਤੁਹਾਨੂੰ ਦਿਖਾਈਏ ਸਾਹਮਣੇ। ਸੋ ਜੀ ਇਹ ਸੀ ਪਰਿਕਰਮਾ ਟਾਈਮ ਰੈਪ 'ਚ। ਹੁਣ ਅੰਦਰ ਚੱਲਾਂ ਮੱਥਾ ਟੇਕਣ, ਸੋ ਕੈਮਰਾ ਮੈਂ ਬੰਦ ਕਰ ਦੇਣਾ ਤੇ ਚਲੋ ਫਿਰ ਮੱਥਾ ਟੇਕ ਕੇ ਮਿਲਦੇ ਹਾਂ। took very long time, ਮੱਥਾ ਟੇਕਣ ਨੂੰ ਬਹੁਤ ਟਾਈਮ ਲੱਗ ਗਿਆ। ਚਲੋ ਐਨੀ ਹਾਓ ਟੇਕ ਲਿਆ, ਹਨੇਰਾ ਵੀ ਹੋ ਗਿਆ ਤੇ ਚਲੋ ਹੁਣ ਤੁਸੀਂ ਇੰਜੋਏ ਕਰੋ ਇੱਕ ਦੋ ਟੈਪਸ।
ਗਏ ਸੀ ਟਾਈਮ ਲੈਪਸ ਸਾਰੀ ਪ੍ਰਕਿਰਮਾ ਹੋਣ ਹੋਈ ਹੈ ਐਕਚੁਅਲੀ। ਚਲੋ ਮੈਂ ਮੱਥਾ ਟੇਕ ਲਵਾਂ। ਟਾਈਮ ਹੋ ਗਿਆ ਜੀ 7:15 ਤੇ ਆਈ ਥਿੰਕ ਵੀ ਨੀਡ ਟੂ ਗੋ, ਕਾਫੀ ਲੇਟ ਆ। ਅੱਛਾ ਕਿੱਥੇ ਆਇਆ ਤੂੰ? ਬਾਬਾ ਜੀ ਕੋਲ ਆਇਆ। ਬਾਬਾ ਜੀ ਵਾਹਿਗੁਰੂ ਜੀ ਉਸ ਤੋਂ ਪਹਿਲੇ ਇਹਨਾਂ ਨੇ ਪਾਪੜ ਲੈਣੇ, ਮਰੂੰਡੇ ਲੈਣੇ, ਪਤਾ ਨਹੀਂ ਕੀ ਲੈਣਾ। ਸੋ ਅੰਮ੍ਰਿਤਸਰੀ ਫੇਮਸ ਕੁਲਚਾ ਖਾ ਕੇ ਹਟੇ ਆ। ਤੈਨੂੰ ਵੀ ਹੋਇਆ ਹੈ? ਢਿੱਡ ਭਰ ਗਿਆ ਵਾ। ਹੁਣ ਬਸ ਇੱਥੋਂ ਨਿਕਲ ਕੇ ਜਲੰਧਰ ਜਾਣਾ ਹੈ ਨਾ, ਜਲੰਧਰ ਆਪਣੇ ਘਰੇ। ਸੋ ਮਿਲਦੇ ਆ ਫਿਰ ਤੁਹਾਨੂੰ ਅਗਲੇ ਵਲੋਗ 'ਚ। ਟਿਲ ਦੈਨ ਹੈਵ ਅ ਗੁੱਡ ਡੇ। ਆਪਣਾ ਖਿਆਲ ਰੱਖੋ, ਮਿਲਦੇ ਆ।